आथ काब जन्म कथनम चौपाई आथ हुण कवि गुरु गोबिंद सिंह साहिब जी अपने जन्म दी कथन कथा करदे हन कहिंदे हन असीं किस तरह जन्म लिया किथे लिया मोर पिता पूर्व की इस प्याना मोर मेरे पिता जी ने पूर्व दी तरफ नूं प्याना चलना कीता जिस वेले गुरु गोबिंद सिंह साहिब सच्चे गुरु तेग बहादुर साहिब सच्चे पातशाह जी आनंदपुर साहिब तो जीवन की कल्याण करने वास्ते अगे चले हैं विचरते हुए पटना साहब की तरफ गए है तो बिशन सिंह जिहड़ा राजा से वो सतगुरु की सरण में आया है नरंगे ने कामरू देश के इलाके दे नाल राजे दे नाल जंग करने वास्ते जित प्राप्त करने वास्ते उसनू भेजिया सी सो ये उत्थे जाके जो जंग करना चाहिया इसनू पता लगा कि मैं जित प्राप्त नहीं कर सकता इहदी जिहड़ी माता सी बिशन सिंह दी उहनू पता सी कि गुरु तेग बहादुर साहिब सच्चे पातशाह जी बड़े कृपालू हन जे मेरा पुत्र उहनां दी सरण लै लवे ते तां जित प्राप्त कर सकता है पता करके एक गुरु साहब इस वेले किथे हन जो पता लगा तो पटना साहब है राजा बिशन सिंह सतगुरु दी सरण विच आया है इत्थे आके बेनती की गुरु गरीब नवाज सच्चे पातशाह जी ने उस वेले दी बेनती प्रवान करके सो उहनू कहा तुसीं चलो ते असीं आउंदे हाँ सतगुरु सच्चे पातशाह जी पिछों गए हैं ब्रह्म नद के किनारे ते जिहड़ा दरिया है उहदे किनारे ते सतगुरु जी पहुंचे हैं उत्थे सतगुरु गरीब नवाज सच्चे पातशाह दी पवित्र जगह भी बनी हुई है सो कामरू देश के दे राजे का ये बिशन सिंह का समझौता कराया है जो ग्रंथ में विचार आता है और भी लिखा कि उत्थे एक दरख्त है और इसकी तीर मार के सार पार कर दिता अद्धा तीर उधर तो अद्धा उधर ये निशानी भी है सतगुरु जी उस दरख्त के उत्थे जाके गुरु गरीब नवाज जी ने रख्या की है सो माता नानकी जी जो सन गुरु तेग बहादुर साहब जी के माता छेवें पातशाह मीरी पीर जी के मालक सो बाबे बकाले साहब तो सन माता जी उन्हों का माता जो दमोदरी जी सन वो डल्ले तो सन तो माता मरवाही जी मडियाली तो सन सो इस तरह माता नानकी गुरु तेग बहादुर साहब जी के माता जी इन्हों सतगुरु जी ने वर दिता सी कि तुसी अपने गाह पोतरे के दर्शन करोगे जो समा आया तो गुरु साहब के चरणों बेनती की कि हे सतगुरु जी तुहाडे पिता जी का सानू हुक्म है गुरु हरगोबिंद साहब जी का कि तुसी पोतरे के दर्शन करोगे आप जी की उम्र हुण 45 साल की हो चली है सो पोतरे के दर्शन नहीं हुए कृपा करो पोतरे की दात बख्शो उस वेले गुरु साहब जी ने कहा सी कि चंगा अखंड पाठ करवाओ तो गुरु साहब अकाल पुरख परमेश्वर कृपा करनगे जो गाय घाट है गुरुद्वारा पटने साहब उत्थे जिहड़ी बीड़ हथ लिखत सुशोभित है इस वेले उस बीड़ का वह बीड़ है बन्नों की बीड़ के उपरों अखंड पाठ करवाया गया पाठ पूरा होने तो पिछों सतगुरु गरीब नवाज जी 6 महीने उत्थे वड्डी संगत गुरुद्वारे का नाम से उदों उत्थे रहिंदे सन सतगुरु सच्चे पातशाह 6 महीने इत्थे विश्राम करके फिर बिशन सिंह दे आउण तों उहदी बेनती प्रवान करके ते गए सन महिला नूं ते माता जी नूं सतगुरु गरीब नवाज जी ये कह गए से कि साहबजादे की उड़ीक रखो समा आते इतने अवतार प्रगट हो गए दसवें सरूप में यह बचन कह करके गुरु गरीब नवाज जी ने पूर्व की तरफ में जाना किया इन्ने दे विच सतगुरु जी ने इतने जिक्र किया चौपाई मोर पित पूर्व की इस प्याना मोर मेरे पित पिता जी ने पूर्व की तरफ में प्याना किया चलना किया भांत भांत के तीर्थ नाना अनेक भांत भांत तरह तरह के तीर्थों पे जाके स्नान किया किथे गए जब ही जात त्रिवेणी पए जो त्रिवेणी प्रयागराज ते गए हर सतगुरु जी 6 महीने इत्थे रहे लगातार त्रिवेणी ते पुन दान दिन करत बिताए इत्थे पुन दान करदे हन बड़ा बहुत दिन बतीत होए तही प्रकाश हमारा भयो इस जगह विच महाराज कहिंदे प्रकाश हमारा भयो जिहड़ा माता ने उधर विच आउणा उत्थे प्रकाश दा लाउणा उत्थे प्रकाश होया है ते कईआं ने लिख दित्ता अपने ज्ञानियों ने आखे गुरु गोबिंद सिंह साहिब जी दा प्रकाश माता दे विच आनंदपुर होया सी ते बाबा अजीत सिंह जी बारे पौंटा साहिब बारे लिखिया होया ऐसा झूठ लिखता मन घड़त
ਦਸਵੇਂ ਪਾਤਸ਼ਾਹ ਆਪ ਆਪਣੀ ਰਸਨਾ ਤੋਂ ਆਪਣੇ ਆਉਣ ਬਾਰੇ ਕਹਿ ਰਹੇ ਹਨ ਤਹੀ ਪ੍ਰਕਾਸ਼ ਹਮਾਰਾ ਭਇਓ ਤਹੀ ਤਦੋਂ ਪ੍ਰਕਾਸ਼ ਸਾਡਾ ਆਉਣਾ ਹੋਇਆ ਮਾਤਾ ਦੇ ਉਦਰ ਵਿੱਚ ਪਟਨਾ ਸਾਹਿਬ ਵਿਖੇ ਪਟਨਾ ਸ਼ਹਿਰ ਵਿਖੇ ਪਾਉ ਲਏ ਤੇ ਪਟਨਾ ਸ਼ਹਿਰ ਦੇ ਵਿੱਚ ਅਸੀਂ ਜਨਮ ਲਿਆ ਅਵਤਾਰ ਧਾਰਿਆ ਹੈ ਮਦਰ ਦੇਸ ਹਮ ਕੋ ਲੈ ਆਏ ਮਦਰ ਫਿਰ ਉੱਥੇ ਸਤਿਗੁਰੂ ਜੀ ਕਾਫੀ ਸਮਾਂ ਰਹੇ ਹਨ ਗੁਰੂ ਗਰੀਬ ਨਿਵਾਸ ਸੱਚੇ ਪਾਤਸ਼ਾਹ 5 ਸਾਲ ਦੀ ਉਮਰ ਤੱਕ ਸਤਿਗੁਰੂ ਦਸਵੇਂ ਪਾਤਸ਼ਾਹ ਜੀ ਰਹੇ ਹਨ ਫਿਰ ਇੱਥੇ ਅਨੰਦਪੁਰ ਸਾਹਿਬ ਨੂੰ ਆਏ ਹਨ ਮਦਰ ਦੇਸ ਪੰਜਾਬ ਦੇ ਇਲਾਕੇ ਦਾ ਨਾਂ ਹੈ ਜਿਹੜਾ ਸਾਂਝਾ ਹੈ ਇਸ ਇਲਾਕੇ ਚ ਲੈ ਆਏ ਭਾਂਤ ਭਾਂਤ ਦਾਈਆਂ ਦੁਲਰਾਏ ਦਾਈਆਂ ਜਿਹੜੀਆਂ ਦਾਈਆਂ ਸੀ ਤੇ ਮਾਤਾ ਜੀ ਸਨ ਦੋਵੇਂ ਦੁਲਰਾਏ ਲਾਡ ਲੜਾਉਣਾ ਕੀਤੇ ਇੰਨੀ ਅਣਖ ਭਾਂਤ ਤਨ ਰੱਛਾ ਅਨੇਕ ਤਰੀਕਾ ਕਰਕੇ ਸਰੀਰ ਦੀ ਰੱਖਿਆ ਕੀਤੀ ਦੀਨੀ ਭਾਂਤ ਭਾਂਤ ਕੀ ਸਿੱਖਿਆ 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 ਦੇਣਾ ਕੀਤੀ ਦਸਾਂ ਗੁਰੂ ਨੌ ਗੁਰੂ ਸਾਹਿਬਾਨਾਂ ਦਾ ਜਿਤਨਾ ਜੀਵਨ ਸੀ ਉਹ ਦੋਹਾਂ ਹੀ ਮਾਤਾਵਾਂ ਨੇ ਗੁਰੂ ਗਰੀਬ ਨਿਵਾਸ ਸੱਚੇ ਪਾਤਸ਼ਾਹ ਜੀ ਨੂੰ ਸੁਣਾਉਣਾ ਕੀਤਾ ਸਾਰਾ ਗਿਆਨੀ ਗਿਆਨ ਸਿੰਘ ਜੀ ਨੇ ਜ਼ਿਕਰ ਕੀਤਾ ਕਿ ਮਹਾਰਾਜ 5 ਸਾਲ ਉੱਧਰ ਰਹੇ ਹਨ ਸੋ ਸਤਿਗੁਰੂ ਗਰੀਬ ਨਿਵਾਸ ਸੱਚੇ ਪਾਤਸ਼ਾਹ ਦਸਵੇਂ ਪਾਤਸ਼ਾਹ ਅਵਤਾਰ ਧਾਰਨ ਤੋਂ 5 ਸਾਲ ਪਿੱਛੋਂ ਫਿਰ ਪਟਨਾ ਸਾਹਿਬ ਵਿਖੇ ਗਿਆਨੀ ਗਿਆਨ ਸਿੰਘ ਜੀ ਦਾ ਇਹ ਖਿਆਲ ਹੈ ਜਬ ਹਮ ਧਰਮ ਕਰਮ ਮੋਹ ਆਏ ਮਹਾਰਾਜ ਕਹਿੰਦੇ ਜਦੋਂ ਹਮ ਮੈਂ ਅਸੀਂ ਧਰਮ ਦੇ ਕੰਮ ਕਰਨ ਵਿੱਚ ਆਏ ਭਾਵ ਸਿਆਣੇ ਹੋ ਗਏ ਦੇਵ ਲੋਕ ਤਾਂ ਪਿਤਾ ਸਦਾ ਉਸ ਵੇਲੇ ਦੇਵ ਲੋਕ ਪ੍ਰਲੋਕ ਨੂੰ ਸਤਿਗੁਰੂ ਗਰੀਬ ਨਿਵਾਸ ਗੁਰੂ ਤੇਗ ਬਹਾਦਰ ਸਾਹਿਬ ਜੀ ਚੱਲੇ ਗਏ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਆ ਕੇ ਠਹਿਰੇ ਹਨ ਉਸ ਵੇਲੇ ਭਾਈ ਭਿੱਖੀ ਜੀ ਜਿਹੜਾ ਸੀ ਲਾਹੌਰ ਵਾਸੀ ਉਹਨੇ ਆਣ ਕੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ ਕਿ ਮਹਾਰਾਜ ਆਪਣੇ ਸਾਹਿਬਜ਼ਾਦਾ ਜੀ ਦੀ ਸ਼ਾਦੀ ਲਾਹੌਰ ਚੱਲ ਕੇ ਕਰੋ ਤਾਂ ਮਹਾਰਾਜ ਕਹਿਣਗੇ ਭਾਈ ਉੱਥੇ ਤਾਂ ਸਮਾਂ ਨਹੀਂ ਇੱਥੇ ਲਾਹੌਰ ਰੱਖ ਦਿੰਦੇ ਹੈ ਉਹਨੇ ਬੇਨਤੀ ਕੀਤੀ ਜਿਵੇਂ ਆਪ ਜੀ ਦਾ ਖੁਸ਼ਾ ਹੈ ਗੁਰੂ ਗਰੀਬ ਨਿਵਾਸ ਜੀ ਨੇ ਹੁਸ਼ਿਆਰਪੁਰ ਦੇ ਰੋਪੜ ਦੇ ਲਾਹੌਰ ਦੇ ਨਾਵਾਂ ਦੇ ਉੱਪਰ ਸ਼ਹਿਰਾਂ ਦੀ ਰਚਨਾ ਬਣਾ ਦਿੱਤੀ ਇਹ ਐਸਾ ਸੀਨ ਖਿੱਚਿਆ ਜਿਸ ਨੂੰ ਵੇਖ ਕੇ ਮੋਹਿਤ ਹੋ ਗਿਆ ਬੜਾ ਪ੍ਰਸੰਨ ਹੋਇਆ ਭਾਈ ਭਿੱਖੀ ਜੋ ਮਾਤਾ ਅਜੀਤ ਕੌਰ ਜੀ ਦੇ ਪਿਤਾ ਜੀ ਸਨ ਸੋ ਉਹ ਗੁਰੂ ਕੇ ਲਾਹੌਰ ਵਾਲੀ ਜਗ੍ਹਾ ਵਿੱਚ ਗੁਰੂ ਕੇ ਨਾਂ 'ਤੇ ਲਾਹੌਰ ਵਸਾ ਤਾਂ ਇਕੱਲਾ ਲਾਹੌਰ ਹੈ ਇਹ ਗੁਰੂ ਕਾ ਲਾਹੌਰ ਹੈ ਇੱਥੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਲਗੀ ਧਰ ਦਸ਼ਮੇਸ਼ ਪਿਤਾ ਜੀ ਦਾ ਆਨੰਦ ਕਾਰਜ ਜਗਤ ਮਾਤਾ ਅਜੀਤ ਕੌਰ ਜੀ ਦੇ ਨਾਲ ਕੀਤਾ ਹੈ ਗਿਆਨੀ ਗਿਆਨ ਸਿੰਘ ਜੀ ਦੀ ਲਿਖਤ ਮੁਤਾਬਕ ਸਤਿਗੁਰੂ ਜਿਸ ਵੇਲੇ ਉੱਥੇ ਪਹੁੰਚੇ ਹਨ ਜੋ ਸੰਗੋ ਸ਼ਾਹ ਸੀ ਬੀਬੀ ਵੀਰੋ ਜੀ ਦਾ ਸਪੁੱਤਰ ਸੋ ਉਹਦੇ ਮਨ ਵਿੱਚ ਬੜਾ ਭਾਰੀ ਖਿਆਲ ਆਇਆ ਕੌਂਕ ਕਰ ਰਹੇ ਸਤਿਗੁਰੂ ਜੀ ਜਾਂਦੇ ਜਾਂਦੇ ਸਤਿਗੁਰੂ ਜੀ ਨੇ ਵਰਸ਼ਾ ਮਾਰਿਆ ਧਰਤੀ ਵਿੱਚ ਧਸਾ ਦਿੱਤਾ ਅਤੇ ਸੰਗੋ ਸ਼ਾਹ ਨੂੰ ਕਹਿਣ ਲੱਗੇ ਭਾਈ ਇਹਨੂੰ ਕੁੱਟ ਸੰਗੋ ਸ਼ਾਹ ਨੇ ਬਹੁਤ ਯਤਨ ਕੀਤਾ ਕਿਉਂਕਿ ਉਮਰ ਵਿੱਚ ਸੰਗੋ ਸ਼ਾਹ ਜੀ ਭਾਵੇਂ ਵੱਡੇ ਸਨ ਅਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਰੀਰਕ ਉਮਰ ਕਰਕੇ ਛੋਟੇ ਸਨ ਸੰਗੋ ਸ਼ਾਹ ਨੇ ਬਹੁਤ ਜ਼ੋਰ ਲਾਇਆ ਵਰਸ਼ਾ ਹਿੱਲਿਆ ਨਾ ਗੁਰੂ ਸਾਹਿਬ ਨੇ ਘੋੜੇ 'ਤੇ ਬੈਠੇ ਇੱਕ ਹੱਥ ਨੇ ਖਿੱਚ ਲਿਆ ਛੋਟਾ ਸੀ ਅਜੀਤ ਮੱਲ ਉਹ ਕਹਿਣ ਲੱਗਾ ਮਹਾਰਾਜ ਕਿਤੇ ਮੈਨੂੰ ਕਹਿੰਦੇ ਮੈਂ ਹੀ ਖਿੱਚ ਲੈਂਦਾ ਪੈਰ ਜਮਾ ਕੇ ਉਹਦਾ ਫੁਰਨਾ ਜਾਣ ਕੇ ਅੰਤਰਜਾਮਤਾ ਨਾਲ ਸਤਿਗੁਰੂ ਜੀ ਨੇ ਦੂਜਾ ਵਰਸ਼ਾ ਮਾਰਿਆ ਮਹਾਰਾਜ ਕਹਿਣ ਲੱਗਾ ਅਜੀਤ ਮੱਲ ਤੂੰ ਖਿੱਚ ਦੋਵੇਂ ਪੈਰ ਲਾ ਕੇ ਕਰੜੇ ਕਰਕੇ ਖਿੱਚਣ ਲੱਗਾ ਸੂਤਰ ਮਾਤਰ ਨਹੀਂ ਹਿਲਾ ਸਕਿਆ ਨੀਵੀਂ ਜੀ ਪਾ ਕੇ ਖੜੋ ਗਿਆ ਮਹਾਰਾਜ ਹੱਸ ਪਏ ਕਹਿੰਦੇ ਕੀ ਗੱਲ ਕਹਿੰਦੇ ਖਿੱਚਿਆ ਨਹੀਂ ਜਾਂਦਾ ਦਸਵੇਂ ਪਾਤਸ਼ਾਹ ਨੇ ਖਿੱਚਿਆ ਉਹਦੇ ਵਿੱਚੋਂ ਵੀ ਪਾਣੀ ਦੀ ਧਾਰ ਆਈ ਫਿਰ ਮਾਮਾ ਕਿਰਪਾਲ ਚੰਦ ਜੀ ਉਸ ਵੇਲੇ ਵਿਆਹ ਵੇਲੇ ਨਾਲ ਸਨ ਬੇਨਤੀ ਕੀਤੀ ਕਿ ਕਿਰਪਾ ਕਰੋ ਦੋ ਧਾਰਾਂ ਪਾਣੀ ਦੀਆਂ ਚੱਲ ਪਈਆਂ ਸਿੱਖ ਸੰਗਤਾਂ ਪ੍ਰਯਾਗਰਾਜ 'ਚ ਇਸ਼ਨਾਨ ਕਰਨ ਜਾਂਦੀਆਂ ਇਸੇ ਤਰਵੈਣੀ ਬਣਾ ਦਿਓ ਤੀਜਾ ਵਰਸ਼ਾ ਮਾਰ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਗੁਰੂ ਕੇ ਲਾਹੌਰ ਖਾਲਸੇ ਵਾਸਤੇ ਤਰਵੈਣੀ ਦੇ ਇਸ਼ਨਾਨ ਦਾ ਫਲ ਦੇਣ ਵਾਸਤੇ ਉਹ ਤਰਵੈਣੀ ਖਾਲਸਾ ਜੀ ਉੱਥੇ ਬਣਾਈ ਹੈ ਐਸਾ ਕੌਂਕ ਕੀਤਾ ਉਮਰ ਭਾਵੇਂ ਉਦੋਂ ਛੋਟੀ ਸੀ ਸਰੀਰ ਕਬਾਲ ਇਤਨਾ ਭਾਰੀ ਸੀ ਸਤਿਗੁਰੂ ਸੱਚੇ ਪਾਤਸ਼ਾਹ ਵਿੱਚ ਕੀ ਕਰਦਾ ਦੇਵ ਲੋਕ ਤਾਂ ਪਿਤਾ ਸਦਾਏ ਦੇਵ ਲੋਕ ਪ੍ਰਲੋਕ ਨੂੰ ਸੱਚਖੰਡ ਨੂੰ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਚਲੇ ਗਏ ਹਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਅਵਤਾਰ ਨਿਸ਼ਚੇ ਵਾਚਕ ਗੁਰੂ ਦੇ ਬਚਨਾਂ ਮੁਤਾਬਕ ਪਟਨਾ ਸਾਹਿਬ ਹੈ ਅਤੇ ਬਾਬਾ ਅਜੀਤ ਸਿੰਘ ਜੀ ਦਾ ਜਨਮ ਖਾਲਸਾ ਜੀ ਅਨੰਦਪੁਰ ਸਾਹਿਬ ਦਾ ਜਿਹੜੇ ਲੋਕਾਂ ਨੇ ਪਾਉਂਟਾ ਸਾਹਿਬ ਦਾ ਲਿਖਿਆ ਗਲਤੀ ਕੀਤੀ ਹੈ ਸ੍ਰੀ ਵਿਚਿੱਤਰ ਨਾਟਕ ਗ੍ਰੰਥੇ ਹੁਣ ਸ੍ਰੀ ਸ੍ਰੋਮਣੀ ਵਿਚਿੱਤਰ ਨਾਟਕ ਗ੍ਰੰਥ ਹੈ ਜੋ ਨਾਮ ਸਪਤਮੋ ਧਿਆਏ ਸਤਮਾ ਧਿਆਏ ਇਸ ਦਾ ਨਾਮ ਹੈ ਸਮਾਪਤ ਮਸਤ ਸਭ ਮਸਤ ਸਮਾਪਤ ਮਸਤ ਹੈ ਸਭ ਸ੍ਰੇਸ਼ਟ ਹੈ ਆਪ ਜੋ ਬਾਕੀ ਅੱਗੇ ਕਹਿੰਦੇ ਹਾਂ ਇੱਥੇ ਆਪ ਜੀ ਲਿਖ ਲੈਣਾ ਹਾਂਜੀ ਅਥ ਰਾਜ ਸਾਜ ਕਥਨ ਅਥ ਹੁਣ ਰਾਜ ਜਿਹੜਾ ਹੈ ਪ੍ਰਕਾਸ਼ ਕਿਹੜਾ ਰਾਜ ਨਾਮ ਹੈ ਪ੍ਰਕਾਸ਼ ਦਾ ਪ੍ਰਕਾਸ਼ ਕਿਹੜਾ ਗੁਰਤਾ ਗੱਦੀ ਦਾ
ਗੁਰਤਾ ਗੱਦੀ ਦੇ ਪ੍ਰਕਾਸ਼ ਗੁਰਤਾ ਗੱਦੀ ਜਿਹੜੀ ਹੈ ਉਸਦੇ ਰਾਜ ਦਾ ਜਿਹੜਾ ਪ੍ਰਕਾਸ਼ ਹੈ ਅਤੇ ਸਾਜੋ ਸਮਾਨ ਹੈ ਸ੍ਰੇਸ਼ਟ ਗੁਣਾਂ ਦੇ ਸਮੇਤ ਸੋ ਲੋਕ ਪ੍ਰਲੋਕ ਦੀ ਜਿਹੜੀ ਤਾਕਤ ਸ਼ਕਤੀ ਹੈ ਇਹ ਜਦੋਂ ਸਾਨੂੰ ਪ੍ਰਾਪਤ ਕਹਿੰਦੇ ਕਥਨ ਉਹਦਾ ਹੁਣ ਅਸੀਂ ਕਥਨ ਕਰਦੇ ਹਾਂ ਸਤਿਗੁਰੂ ਗਰੀਬ ਨਿਵਾਸ ਸੱਚੇ ਪਾਤਸ਼ਾਹ ਜੀ ਗੁਰਤਾ ਗੱਦੀ ਦੇ ਮਾਲਕ ਬਣ ਕੇ ਜਿਸ ਤਰ੍ਹਾਂ ਪਹਿਲਾ ਜੰਗ ਭਗਾਣੀ ਦਾ ਕੀਤਾ ਹੈ ਅਤੇ ਭਗਾਣੀ ਦੇ ਵਿੱਚ ਸਤਿਗੁਰੂ ਗਰੀਬ ਨਿਵਾਸ ਜੀ ਨੇ ਜਾਲਵਾਂ ਦੇ ਛੱਕੇ ਛੜਾਏ ਹੈ ਜਿਵੇਂ ਜਿਵੇਂ ਆਨੰਦ ਚੰਦ ਜੀ ਤੰਬੋਰ ਲੈ ਕੇ ਜਾਣਗੇ ਅਤੇ ਜਿਹੜਾ ਸੀ ਫਤਿਹ ਸ਼ਾਹ ਉਹਦੀ ਲੜਕੀ ਦੇ ਵਿਆਹ 'ਤੇ ਪਹੁੰਚਣਗੇ ਭੀਮ ਚੰਦ ਹੰਡੂਰੀਆ ਜਿਸ ਤਰ੍ਹਾਂ ਮਾਣ ਕਰਦਾ ਹੈ ਉਹਦੇ ਮਾਣ ਨੂੰ ਤੋੜਿਆ ਅਤੇ ਉਹਨੂੰ ਜਵਾਬ ਦਿੱਤਾ ਹੈ ਜਿਸ ਤਰ੍ਹਾਂ ਇਸ ਪਹਾੜੀਆਂ ਦੇ ਵਿੱਚ ਇਹਨਾਂ ਨਾਲ ਟਕਰਾਓ ਹੋਵੇਗਾ ਅਤੇ ਭੀਮ ਚੰਦ ਆਪਣੇ ਪੁੱਤਰ ਨੂੰ ਵਿਆਹੁਣ ਦੇ ਟਾਈਮ 'ਤੇ ਫਤਿਹ ਸ਼ਾਹ ਦੇ ਘਰ ਨੂੰ ਜਾਂਦਾ ਹੈ ਅਤੇ ਸਿੱਖਾਂ ਨੂੰ ਕਹਿ ਕੇ ਸਤਿਗੁਰੂ ਨੂੰ ਰਾਹ ਵਿੱਚ ਘੇਰਨਗੇ ਉਸ ਵੇਲੇ ਰਸਤਾ ਛੱਡ ਕੇ ਇਹ ਹੋਰ ਪਾਸੇ ਵੀ ਜਾਵੇਗਾ ਇਹਦਾ ਪੁੱਤਰ ਜੰਜ ਲੈ ਕੇ ਗੁਰੂ ਕਹਿ ਤੋਂ ਮਾਫ਼ੀ ਮੰਗ ਕੇ ਇਸ ਰਸਤੇ ਨਿਕਲ ਕੇ ਫਤਿਹ ਸ਼ਾਹ ਦੇ ਘਰੇ ਪਹੁੰਚੇਗਾ ਅਤੇ ਫਤਿਹ ਸ਼ਾਹ ਦੇ ਘਰੇ ਗੁਰੂ ਗਰੀਬ ਨਿਵਾਸ ਜੀ ਵੱਲੋਂ 11.25 ਲੱਖ ਦਾ ਤੰਬੋਲ ਸੋ ਆਪਾਂ ਅੱਜ ਕੱਲ੍ਹ ਨਿਉਂਦਰਾ ਕਹਿ ਦਿੰਦੇ ਹਾਂ ਜਾਂ ਉਹਨੂੰ ਹੋਰ ਵੀ ਅੱਖਰ ਇੱਕ ਵਰਤਦੇ ਆ ਦਾਜ ਕਹਿ ਦਿੰਦੇ ਹਾਂ ਇਹ ਦਾਜ ਦੇ ਰੂਪ ਵਿੱਚ ਜਿਹੜਾ ਤੰਬੋਲ ਸਤਿਗੁਰੂ ਜੀ ਭੇਜਣਗੇ ਫਤਿਹ ਸ਼ਾਹ ਦੀ ਲੜਕੀ ਸੀ ਉੱਥੇ ਵੇਖ ਕਰਕੇ ਭੀਮ ਚੰਦ ਜਿਸ ਤਰ੍ਹਾਂ ਗੁੱਸੇ ਵਿੱਚ ਆਵੇਗਾ ਇਹਨਾਂ ਦੀ ਨੀਤ ਕੁੜਮਾਂ ਦੀ ਵਿਗੜੇਗੀ ਆਪਸ ਵਿੱਚ ਅਤੇ ਭਾਈ ਆਨੰਦ ਚੰਦ ਜੀ ਦੀਵਾਨ ਜਿਹੜਾ ਸਿਆਣਾ ਹੈ ਉਹ ਲੈ ਕੇ ਵਾਪਸ ਆਵੇਗਾ ਡੋਲੀ ਵਾਲਾ ਸੋ ਸਤਿਗੁਰੂ ਗਰੀਬ ਨਿਵਾਸ ਸੱਚੇ ਪਾਤਸ਼ਾਹ ਸੂਰਮਿਆਂ ਨੂੰ ਜਿਸ ਤਰ੍ਹਾਂ ਰਾਹ ਵਿੱਚ ਘੇਰਾ ਪਾਉਣਗੇ ਉੱਥੋਂ ਸਿਆਣਫ ਦੇ ਨਾਲ ਜੰਗ ਕਰਕੇ ਨੀਤੀ ਨਾਲ ਨਿਕਲ ਕੇ ਗੁਰੂ ਕਹਿੰਦੇ ਪਾਸ ਆਉਣਗੇ ਫਿਰ ਫਤਿਹ ਸ਼ਾਹ ਜਿਹੜਾ ਆਪਣੇ ਕੁੜਮ ਨੂੰ ਖੁਸ਼ ਕਰਨ ਵਾਸਤੇ ਭੀਮ ਚੰਦ ਨੂੰ ਗੁਰੂ ਕਹਿੰਦੇ ਉੱਪਰ ਬਿਨਾਂ ਕਾਰਜਾਂ ਬਿਨਾਂ ਕੰਮ ਤੋਂ ਚੜ੍ਹ ਕੇ ਆਵੇਗਾ ਅਤੇ ਸਤਿਗੁਰੂ ਜੀ ਜਿਵੇਂ ਇਹਨਾਂ ਦੇ ਦੰਦ ਖੱਟੇ ਕਰਨਗੇ ਉਹ ਜੰਗ ਸਾਰਾ ਭਗਾਣੀ ਦਾ ਪਹਿਲਾਂ ਇੱਥੇ ਆਰੰਭ ਕਰਦੇ ਹਨ ਭਾਈ ਰਾਜ ਸਾਜ ਹਮ ਪਰ ਜਬ ਆਇਓ ਮਹਾਰਾਜ ਕਹਿੰਦੇ ਰਾਜ ਸਾਜ ਗੁਰਤਾ ਗੱਦੀ ਦਾ ਜਿਹੜਾ ਰਾਜ ਪ੍ਰਕਾਸ਼ ਹੈ ਅਤੇ ਸਾਜੋ ਸਮਾਨ ਹੈ ਜਿਹੜਾ ਦੁਨਿਆਵੀ ਮੀਰੀ ਅਤੇ ਪੀਰੀ ਪਹਿਲਾਂ ਰਚੀ ਜਾ ਚੁੱਕੀ ਹੈ ਨਾ ਇਹ ਬਾਦਸ਼ਾਹੀ ਦਾ ਮਕਸਦਾ ਸੀ ਸਾਜੋ ਸਮਾਨ ਜਦੋਂ ਜਬ ਪਰ ਹਮ ਪਰ ਜਬ ਆਇਓ ਜਦੋਂ ਸਾਡੇ ਉੱਪਰ ਆਇਆ ਪਾ ਸਾਡੇ ਹੱਥ ਵਿੱਚ ਆਇਆ ਜਦੋਂ ਸਾਨੂੰ ਗੁਰਤਾ ਗੱਦੀ ਮਿਲੀ ਮੀਰੀ ਪੀਰ ਦੇ ਮਾਲਕ ਅਸੀਂ ਬਣੇ ਜਦੋਂ ਧਰਮ ਚਲਾਉਣਾ ਕੀਤਾ ਜਾਲਮਾਂ ਨੂੰ ਦੰਡ ਤੇ ਧਾਕਾਂ ਪਾ ਦਿੱਤੀਆਂ ਸਤਿਗੁਰੂ ਗਰੀਬ ਨਿਵਾਸ ਜੀ ਨੇ ਜਦੋਂ ਬੱਸੀ ਪਠਾਣਾ ਤੋਂ ਇੱਕ ਹਿੰਦੂ ਦੀ ਲੜਕੀ ਬ੍ਰਾਹਮਣੀ ਚੁੱਕ ਕੇ ਲੈ ਗਏ ਸੀ ਪਠਾਣ ਉਹਨੂੰ ਪਕੜ ਕੇ ਗੁਰੂ ਗਰੀਬ ਨਿਵਾਸ ਜੀ ਨੇ ਟੋਆ ਪੁੱਟ ਕੇ ਅਤੇ ਉਹਦੇ ਵਿੱਚ ਦੱਬ ਕੇ ਲੱਤਾਂ ਤੱਕ ਅਤੇ ਤੀਰਾਂ ਨਾਲ ਬਿੰਨ ਕੇ ਉੱਪਰ ਲੱਸੀ ਪਾ ਕੇ ਉਹਨੂੰ ਤੁੜਵਾਇਆ ਸੀ ਇਸ ਤਰ੍ਹਾਂ ਦੀ ਸਜ਼ਾ ਦੇਣ ਤੋਂ ਸਤਿਗੁਰੂ ਗਰੀਬ ਨਿਵਾਸ ਜੀ ਦੇ ਸਾਰੇ ਲੋਕ ਹੀ ਡਰ ਲੱਗ ਪਏ ਸੀ ਦੁਸ਼ਟ ਜਿਹੜੇ ਲੁੱਕ ਗਏ ਸਨ ਉਸ ਵੇਲੇ ਐਸਾ ਧਰਮ ਦਾ ਕੰਮ ਕੀਤਾ ਅੱਜ ਕੱਲ ਕਹਿੰਦੇ ਮਾਫ਼ੀ ਦੇ ਦਿਓ ਭਾਂਤ ਭਾਂਤ ਬਨ ਖੇਲ ਸ਼ਿਕਾਰ ਭਾਂਤ ਭਾਂਤ ਤਰ੍ਹਾਂ ਤਰ੍ਹਾਂ ਤਰੀਕਿਆਂ ਦੇ ਨਾਲ ਬਨ ਜੰਗਲ ਦੇ ਵਿੱਚ ਖੇਲਣਾ ਕੀਤਾ ਸ਼ਿਕਾਰ ਜ਼ਿਕਰ ਚੱਲ ਰਿਹਾ ਥੋੜੇ ਥੋੜੇ ਮਾਤਰ ਇਤਿਹਾਸ ਇਹਨੇ ਵਿੱਚ ਗੁਰੂ ਸਾਹਿਬ ਲਿਖ ਰਹੇ ਹਨ ਸਾਰੇ ਜਿਹੜੇ ਪਿੱਛੋਂ ਭਾਈ ਗਿਆਨੀ ਸੰਤੋਖ ਸਿੰਘ ਜੀ ਨੇ ਲਿਖਿਆ ਹੈ ਭਾਂਤ ਭਾਂਤ ਬਨ ਖੇਲ ਸ਼ਿਕਾਰ ਭਾਂਤ ਭਾਂਤ ਤਰ੍ਹਾਂ ਤਰ੍ਹਾਂ ਤਰੀਕਿਆਂ ਦੇ ਨਾਲ ਬਨ ਜੰਗਲ ਦੇ ਵਿੱਚ ਸ਼ਿਕਾਰ ਖੇਲਣਾ ਕੀਤਾ ਹੈ ਪਾਉਂਟਾ ਸਾਹਿਬ ਵਿਖੇ ਪਾਉਂਟੇ ਸਾਹਿਬ ਦਾ ਜੰਗ ਹੈ ਭਗਾਣੀ ਦਾ ਮਾਰੇ ਰੀਸ਼ ਰੋਜ਼ ਚੰਖਾਰਾ ਉਸੇ ਮਾਰਨਾ ਕੀਤੇ ਰੀਸ਼ ਰਿੱਛ ਅਤੇ ਰੋਜ਼ ਜਿਹੜਾ ਨੀਰ ਜਿਸ ਨੂੰ ਕਹਿੰਦੇ ਹੈ ਚੰਖਾਰਾ ਬਾਰਾ ਸਿੰਘ ਹਰਨ ਦੇਸ਼ ਚਾਲ ਹਮ ਤੇ ਪੁਨ ਭਈ ਹਮ ਤੇ ਪੁਨ ਭਈ ਫਿਰ ਦੇਸ਼ ਚਾਲ ਦੇਸ਼ ਕਿਹੜਾ ਗੁਰੂ ਦਾ ਆਨੰਦਪੁਰ ਆਨੰਦਪੁਰ ਤੋਂ ਸਾਹਿਬ ਦਾ ਚੱਲਣਾ ਹੋਇਆ ਉਸ ਵੇਲੇ ਪਾਵਟਾ ਕੀ ਸੁਧ ਲਈ ਅਸੀਂ ਜਾ ਕੇ ਪਾਵਟਾ ਪੌਂਟਾ ਸ਼ਹਿਰ ਵਿਖੇ ਜਾ ਕੇ ਖਬਰ ਲੈਣਾ ਕੀਤੀ ਉੱਥੇ ਜਾ ਕਰਕੇ ਕਿਲ੍ਹਾ ਬਣਾਉਣਾ ਕੀਤਾ ਅੱਗੇ 10 ਦਿਨ ਉੱਥੇ ਵਿਸਤਾਰ ਹੋਵੇਗਾ।